ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ 'ਤੇ। ਤਾਂ ਦੇਖੋ ਜੀ, ਟੀਚਰਸ ਮੀਟਿੰਗ ਲਗਾਤਾਰ ਹੋ ਰਹੀਆਂ ਨੇ ਮੁੱਖ ਮੰਤਰੀ ਔਰ ਆਪਣੇ ਸਿੱਖਿਆ ਮੰਤਰੀ ਜੀ ਹੋਰਾਂ ਨਾਲ। ਅਤੇ ਸਿੱਖਿਆ ਮੰਤਰੀ ਜੀ ਵੱਲੋਂ ਕੀ ਲਾਰੇ ਲਾਏ ਜਾ ਰਹੇ ਨੇ ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਆਪਣੇ ਟੈਟ ਯੂਨੀਅਨ ਵਾਲੇ ਪ੍ਰਧਾਨ ਜੀ ਹੋਰੀ ਮਿਲੇ ਸੀਗੇ, ਫਿਰ ਆਪਣੇ 6-35 ਵਾਲੇ ਕੁਝ ਟੀਚਰਸ ਜਾ ਕੇ ਮਿਲੇ ਸੀਗੇ, ਅਤੇ ਫਿਰ ਹੁਣ ਆਪਣੇ ਸਾਬਕਾ ਸਿੱਖਿਆ ਪ੍ਰੋਵਾਈਡਰ ਵੀ ਜਾ ਕੇ ਉਹਨਾਂ ਨੂੰ ਮਿਲ ਰਹੇ ਨੇ, ਉਹ ਵੀ ਆਨੰਦਪੁਰ ਸਾਹਿਬ ਦੇ ਵਿੱਚ। ਤਾਂ ਚਲੋ ਦੋਸਤੋ, ਤੁਹਾਨੂੰ ਆਪਾਂ ਪੂਰੀ ਖਬਰ ਦੇ ਬਾਰੇ ਦੱਸਦੇ ਹਾਂ ਕਿ ਉਹਦੇ ਵਿੱਚ ਕੀ ਮੰਗਾਂ ਮੰਗੀਆਂ ਨੇ ਅਤੇ ਕਿਹੜੀਆਂ ਉਹਨਾਂ ਨੇ ਮੰਨ ਲਈਆਂ ਨੇ। ਤਾਂ ਐਸੋਸੀਏਟ ਟੀਚਰ ਯੂਨੀਅਨ ਦੇ ਅਹਿਮ ਮੀਟਿੰਗ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਨਾਲ ਬਹੁਤ ਹੀ ਸੁਖਾਵੇਂ ਮਾਹੌਲ ਵਿੱਚ ਹੋਈ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਯੂਨੀਅਨ ਆਗੂਆਂ ਨੇ ਦੱਸਿਆ ਕਿ ਯੂਨੀਅਨ ਦੀਆਂ ਅਹਿਮ ਮੰਗਾਂ ਜਿਵੇਂ ਕਿ ਪਾਲਿਸੀ ਅਧੀਨ ਪੱਕੇ ਅਧਿਆਪਕ ਉੱਤੇ ਪੇ ਸਕੂਲ ਲਾਗੂ ਕਰਨ, 1 ਸਾਲ ਤੋਂ ਕਾਰਵਾਈ ਅਧੀਨ ਸਰਵਿਸ ਰੂਲਸ ਲਾਗੂ ਤੁਰੰਤ ਕਰਨ ਤਾਂ ਜੋ ਅਧਿਆਪਕ ਰਿਟਾਇਰ ਹੋ ਰਹੇ ਹਨ ਉਨ੍ਹਾਂ ਲਈ ਰੂਲਾਂ ਵਿਚ ਆਰਥਿਕ ਲਾਭ ਨਿਸ਼ਚਿਤ ਕਰਵਾਉਣ ਅਤੇ ਐਸੋਸੀਏਟ ਟੀਚਰਾਂ ਲਈ ਸਕੂਲਾਂ ਚ ਪੋਸਟਾਂ ਪਾਲਿਸੀ ਅਨੁਸਾਰ ਸੀਨੀਅਰਤਾ ਸੂਚੀ ਬਣਾਉਣ, ਪਾਲਿਸੀ ਦੀ ਮਦਦ ਅਨੁਸਾਰ ਪ੍ਰੋਫੈਸ਼ਨਲ ਚੈਨਲ ਚਾਲੂ ਕਰਨ, ਠੀਕ ਹੈ ਜੀ, ਪੋਰਟਲ ਤੇ ਸਰਵਿਸ ਸਬੰਧੀ ਸਮੁੱਚੀ ਕਾਰਵਾਈ ਆਰੰਭ ਕਰਾਉਣ, 5% ਤਨਖਾਹ ਵਾਧਾ ਜੁਲਾਈ ਮਹੀਨੇ ਤੋਂ ਲਾਗੂ ਕਰਨ ਅਤੇ ਬਦਲੀਆਂ ਸਬੰਧੀ ਸਪਸ਼ਟ ਹਦਾਇਤਾਂ ਜਾਰੀ ਕਰਾਉਣ ਲਈ ਤੇ 15 ਨੰਬਰ ਫਾਰਮ ਜਾਰੀ ਕਰਨ ਲਈ, ਕੁਝ ਅਧਿਆਪਕਾਂ ਨੂੰ ਮੌਜੂਦਾ ਸਕੂਲ 'ਚ ਡਾਟਾ ਸ਼ਿਫਟ ਕਰਨ ਸਮੇਤ ਜਬਰੀ ਆਰਜ਼ੀ ਪ੍ਰਬੰਧ ਕਰਕੇ ਮਹਿਲਾ ਅਧਿਆਪਕਾਂ ਨੂੰ ਮਾਨਸਿਕ ਪਰੇਸ਼ਾਨ ਕਰਨ ਤੇ ਸਖ਼ਤੀ ਕਾਰਵਾਈ ਕਰਨ ਸਬੰਧੀ ਆਦਿ ਮੰਗਾਂ ਯੂਨੀਅਨ ਵੱਲੋਂ ਮੀਟਿੰਗ ਕੀਤੀ ਗਈ। ਇਸ ਦੇ ਮੌਕੇ ਤੇ ਸਿੱਖਿਆ ਮੰਤਰੀ ਵੱਲੋਂ ਕੁਝ ਮੰਗਾਂ ਤੇ ਲਿਖਤੀ ਆਦੇਸ਼ ਡਾਇਰੈਕਟਰ ਸਿੱਖਿਆ ਵਿਭਾਗ ਪੰਜਾਬ ਨੂੰ ਜਾਰੀ ਕਰ ਦਿੱਤੇ ਅਤੇ ਬਾਕੀ ਮੰਗਾਂ ਸਮੇਤ ਉੱਚ ਵਿਭਾਗੀ ਅਫਸਰਾਂ ਦੀ ਹਾਜ਼ਰੀ 'ਚ ਦੁਬਾਰਾ ਮੀਟਿੰਗ ਕਰਨ ਦਾ ਭਰੋਸਾ ਦਿੱਤਾ। ਪਰ ਇਹ ਮੰਗਾਂ ਕਦੋਂ ਤੱਕ ਮੰਨ ਲਈਆਂ ਜਾਣਗੀਆਂ ਅਤੇ ਕਦੋਂ ਇਹ ਨਿਯਮ ਲਾਗੂ ਕਰ ਦਿੱਤੇ ਜਾਣਗੇ ਇਹਦੇ ਬਾਰੇ ਕੋਈ ਵੀ ਭਰੋਸਾ ਨਹੀਂ ਦਿੱਤਾ ਗਿਆ। ਸੋ ਇਹ ਸੀ ਅੱਜ ਦੀ ਖ਼ਬਰ ਅਤੇ ਇਸ ਖ਼ਬਰ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ, ਕਿਉਂਕਿ ਤੁਸੀਂ ਬੋਲਦੇ ਨਹੀਂ ਹੋ ਅਤੇ ਤੁਹਾਡੇ ਹੱਕ ਬਿਨਾਂ ਬੋਲੇ ਤੋਂ ਕਦੇ ਵੀ ਨਹੀਂ ਮਿਲਣਗੇ। ਤਾਂ ਨਾ ਦੋਸਤੋ, ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ